ਜਿਵੇਂ ਇੱਕ ਸਿੱਕਾ ਹੁੰਦਾ ਹੈ ਉਹਦੇ ਦੋ ਪਾਸੇ ਹੁੰਦੇ ਆ। ਇਹਦੇ ਦੋ ਤਿੰਨ ਗੱਲਾਂ, ਇੱਕ ਤਾਂ ਮੈਂ ਇਹ ਆਦਾ ਵੀ ਉਹਨਾਂ ਦੇ ਆਉਣ 'ਚ ਰੁਕਾਵਟ ਨਹੀਂ ਪੈਣੀ ਚਾਹੀਦੀ, ਦੇਖੋ ਮਤਲਬ ਇਹ ਚੀਜ਼ ਹੈ, ਇੱਕ ਹੈ। ਦੂਜਾ ਉੱਥੇ ਘੱਟ ਹੀ ਨਹੀਂ ਸੀ, ਮਤਲਬ ਲੋਕ ਰੈਲੀ 'ਚ ਗਏ ਨਹੀਂ ਸਨ। ਫਿਰ ਵੀ ਮੈਂ ਕਹਿੰਦਾ ਕਿ ਕੋਈ ਵੀ ਪ੍ਰਧਾਨ ਮੰਤਰੀ ਹੋਵੇ ਉਹਦਾ ਪ੍ਰੋਗਰਾਮ 'ਚ ਲੇਕਿਨ ਨਾ ਪਾਵੇ ਤਾਂ ਅੱਛਾ ਹੈ, ਲੇਕਿਨ ਉੱਥੇ ਇਕੱਠ ਵੀ ਨਹੀਂ ਸੀ। ਇਹ ਵੀ ਗੱਲ ਹੈ, ਕਿਉਂਕਿ ਇਹ ਪਾਰਟੀ ਨੂੰ ਲੋਕ ਨਹੀਂ ਚਾਹੁੰਦੇ, ਕਿਉਂਕਿ ਕਿਸਾਨੀ ਨਾਲ ਇਹਨਾਂ ਨੇ ਬੜਾ ਧੱਕਾ ਕੀਤਾ ਹੈ ਅਤੇ ਉਹ ਕਿਸਾਨੀ ਦੁਖੀ ਹੈ। ਔਰ ਹੁਣ ਦੇਖੋ ਬੰਬ ਚੱਲੀ ਜਾ ਰਹੇ ਨੇ, ਆਪ ਹੀ ਦੀ ਲੜੀ ਜਾ ਰਹੇ ਹੈ। ਹੁਣ ਚੌਧਰੀ ਨੇ ਹੋਰ ਬਿਆਨ ਦਿੱਤਾ ਹੈ, ਇੱਕ ਹੋਰ ਬਿਆਨ ਦੇ ਰਹੇ ਹੈ, ਸਿੱਧੂ ਹੋਰ ਦੇ ਰਿਹਾ ਹੈ। ਜਿਹੜੀ ਕੋਈ ਖੇਡ ਵੀ ਹੁੰਦੀ ਆ ਉਹਦੇ 'ਚ ਜਿਹੜੀ ਟੀਮ ਹੈ, ਜੇ ਉਹ ਟੀਮ ਵਾਂਗੂ ਨਾ ਕੰਮ ਕਰੇ ਤਾਂ ਕਦੇ ਜਿੱਤ ਨਹੀਂ ਸਕਦੀ। ਇਸ ਕਾਂਗਰਸ ਸਰਕਾਰ ਦੀ ਕੋਈ ਟੀਮ ਹੀ ਹੈ, ਇੱਕ ਦੂਜੇ ਦੇ ਵੈਰੀ ਹਨ, ਇੱਕ ਦੂਜੇ ਨੂੰ ਵੇਖਣਾ ਨਹੀਂ ਚਾਹੁੰਦੇ ਸਾਨਾ ਵਾਂਗੂ। ਇਸ ਕਰਕੇ ਪੰਜਾਬ ਨੂੰ ਕੀ ਦੇ ਸਕਦੇ? ਦੇਖੋ ਮੈਂ ਤਾਂ ਜੋ ਕਾਨੂੰਨ ਹੈ, ਕਿਉਂਕਿ ਬਾਕੀ ਸਟੇਟਾਂ ਜਿਹੜੀਆਂ ਹਨ ਕਿਤੇ ਕੋਈ ਗੌਰਮੈਂਟ ਹੁੰਦੀ ਹੈ ਕਿਤੇ ਕੋਈ ਗੌਰਮੈਂਟ ਹੁੰਦੀ, ਲੇਕਿਨ ਉੱਥੇ ਜਿੱਥੇ ਜਿਹੜੀ ਸਟੇਟ 'ਚ ਪ੍ਰਧਾਨ ਮੰਤਰੀ ਜਾਵੇ ਉਹ ਸਟੇਟ ਦਾ ਫਰਜ਼ ਹੁੰਦਾ ਹੈ ਕਿ ਉਹਨਾਂ ਦੀ ਰੱਖਿਆ ਕਰੇ ਜਾਂ ਉਹਨਾਂ ਨੂੰ, ਈਵਨ ਚੀਫ ਮਿਨਿਸਟਰ ਨੂੰ ਵੀ ਉਹਨੂੰ ਰਿਸੀਵ ਕਰਨਾ ਪੈਂਦਾ। ਇਹ ਕਾਨੂੰਨ ਮੈਂ ਨਾ ਤਾਂ ਮੈਂ ਬਣਾਏ, ਪਹਿਲਾਂ ਦੇ ਪੋਲੀਟੀਕਲ ਕਾਨੂੰਨ ਬਣੇ।